ਇੱਕੋ ਹੀ ਖੂਨ ਚੋਂ ਜਨਮਦਾ ਏ ਸ਼ਰੀਕਾ ਤੇ ਭਾਈਚਾਰਾ। ਜੱਟ ਜ਼ਮੀਨ ਦਾ ਰਿਸ਼ਤਾ ਲੋਕੋ ਸਭ ਰਿਸ਼ਤਿਆਂ ਤੋਂ ਨਿਆਰਾ। ਇਸ ਰਿਸ਼ਤੇ ਵਿੱਚ ਜੱਟਾਂ ਦਾ ਇਤਿਹਾਸ ਸਮਾਇਆ ਸਾਰਾ। ਮੇਰਾ ਛੋਟਾ ਭਰਾ ਤੇ ਸ਼ਰੀਕ ਤੇ ਸਾਡੇ ਸ਼ਰੀਕ ਉੱਥੇ ਖੜੇ ਤੇ ਸੁਰਜੀਤ ਜਿਹੜਾ ਗੁੱਗੂ ਜੀ ਨੇ ਪਲੇ ਕੀਤਾ ਤੇ ਇਹਨਾਂ ਦਾ ਛੋਟਾ ਭਾਈ ਜੱਸਾ। ਸੋ ਦੋਨਾਂ ਫੈਮਿਲੀ ਦੇ ਵਿੱਚ ਬੜੀ ਜ਼ਬਰਦਸਤ ਟੱਕਰ ਹੈ। ਬਾਏ ਸਿੱਧੀ ਗੱਲ ਚਲਾਓ ਜੀ। ਅਜੇ ਤੋਂ ਪੈਂਦੀ ਸ਼ਰੀਕੇ ਬਾਜ਼ੀ ਤੇ ਫਿਰ ਸੱਤ ਵਿੱਚ ਖੜਕਣ ਖੰਡੇ। ਬਟਵਾਰੇ ਕਰਕੇ ਬਾਹਰ ਨਿਕਲ ਗਏ, ਇਹਨਾਂ ਨਾਲ ਵੀ ਰਿਲੇਟ ਕਰ ਪਾਉਣਗੇ। ਬਸ ਮੈਂ ਇਹ ਬੇਨਤੀ ਕਰਦੀ ਹਾਂ ਬਾਈਕ ਚੋਂ ਮਲਾਈ ਵਾਂਗੂ ਚੱਕਣੇ ਜਿਹੜੇ ਬਣਦੇ ਨੇ ਸ਼ੇਰ ਹੋਣੇ ਪਲਾਂ ਵਿੱਚ ਢੇਰ ਮੈਂ ਖਿਲਾ। ਭੰਗੜੇ ਪੈ ਜਾਣ, ਏਦਾਂ ਹੋ ਨਹੀਂ ਸਕਦਾ।